Hello everyone. In this video we will continue our chapter number 14 of class 10th ਸਾਇੰਸ ਜਿੱਦਾਂ ਕਿ ਆਪਾਂ ਇਹਦੇ ਵਿੱਚ ਰੀਡ ਆਊਟ ਕਰ ਚੁੱਕੇ ਸੀ ਕਿ ਆਪਾਂ ਨਾਰਮਲੀ ਸਟੀਮ ਜਨਰੇਟ ਕਰਕੇ ਬਾਅਦ ਵਿੱਚ ਇੱਕ ਆਪਣੇ ਤੋਂ ਟੈਨਿਸ ਬਾਲ ਸੀ ਦੈਟ ਇਜ਼ ਸਿੰਪਲ ਫੈਨ ਨੂੰ ਜਦੋਂ ਆਪਾਂ ਰੋਟੇਟ ਕੀਤਾ ਤੇ ਡਾਇਨਾਮੋ ਨਾਲ ਅਟੈਚ ਕਰਕੇ ਤੇ ਆਪਣੇ ਕੋਲ ਇਲੈਕਟ੍ਰਿਸਿਟੀ ਜਨਰੇਟ ਹੋਈ ਸੀ ਮੈਕੈਨੀਕਲ એનર્ਜੀ ਇਲੈਕਟ੍ਰੀਕਲ એનર્ਜੀ ਦੇ ਵਿੱਚ ਕਨਵਰਟ ਹੁੰਦੀ ਪਈ ਸੀ ਇਦਾਂ ਹੀ ਹੁਣ ਆਪਾਂ ਇਨ ਡਿਟੇਲ ਪੜਾਂਗੇ ਹੋਰ ਵੀ ਮੋਡਸ ਆਫ ਸੋਰਸ ਕਿਹੜੇ ਆਪਣੇ ਤੋਂ ਠੀਕ ਹੈ starting from thermal power plant 14.2.2 large amount of fossil fuels are burnt every day in power stations to heat up water to produce steam which further runs the turbine to generate electricity ਜਿਹੜੀ ਉੱਪਰ ਆਪਾਂ ਹੁਣੇ ਐਕਟੀਵਿਟੀ ਕਰਕੇ ਆਣੀ ਸੀ ਮਤਲਬ ਲਾਸਟ ਟਾਈਮ ਜਦੋਂ ਆਪਾਂ ਕੀਤੀ ਸੀ ਕਿ ਇੱਥੇ ਇਹਦੇ ਵਿੱਚ ਥਰਮਲ ਪਾਵਰ ਪਲਾਂਟਸ ਦੇ ਵਿੱਚ ਵੀ ਇਹੀ ਚੀਜ਼ ਕਰਦੇ ਪਏ ਆ ਕਿ ਬਹੁਤ ਸਾਰੇ ਕੋਲ ਪੈਟਰੋਲੀਅਮ ਨੂੰ ਲੈ ਕੇ ਉਹਨੂੰ ਬਰਨ ਕਰਦੇ ਪਏ ਆ ਬਰਨ ਕਰਕੇ ਉਹਦੇ ਵਿੱਚੋਂ ਬਰਨ ਕਰਕੇ ਸਟੀਮ ਪ੍ਰੋਡਿਊਸ ਕਰਦੇ ਪਏ ਵਾਟਰ ਤੋਂ ਜਦੋਂ ਸਟੀਮ ਪ੍ਰੋਡਿਊਸ ਹੁੰਦੀ ਤੇ ਬਹੁਤ ਸਾਰੇ ਵੱਡੇ ਵੱਡੇ ਉੱਥੇ ਟਰਬਾਈਨਸ ਲੱਗੇ ਹੋਏ ਜਿੱਥੇ ਆਪਾਂ ਟੈਨਿਸ ਬਾਲ ਯੂਜ਼ ਕੀਤੀ ਸੀ ਉਹ ਟਰਬਾਈਨਸ ਲੱਗੇ ਹੋਏ ਤੇ ਬਾਅਦ ਵਿੱਚ ਉਹਨੂੰ ਅੱਗੇ ਮਕੈਨੀਕਲ એનર્ਜੀ ਨੂੰ ਇਲੈਕਟ੍ਰੀਕਲ એનર્ਜੀ ਦੇ ਵਿੱਚ ਕਨਵਰਟ ਕੀਤਾ ਜਾਂਦਾ ਦਾ ਟਰਾਂਸਮਿਸ਼ਨ ਆਫ ਇਲੈਕਟ੍ਰਿਸਿਟੀ ਇਜ਼ ਮੋਰ ਐਫੀਸ਼ੀਐਂਟ ਦੈਨ ਦੀ ਟਰਾਂਸਪੋਰਟਿੰਗ ਕੋਲ ਐਂਡ ਪੈਟਰੋਲੀਅਮ ਓਵਰ ਦੀ ਸੇਮ ਡਿਸਟੈਂਸ ਠੀਕ ਹੈ ਇਲੈਕਟ੍ਰਿਸਿਟੀ ਨੂੰ ਆਪਾਂ ਟਰਾਂਸਫਰ ਬਹੁਤ ਈਜ਼ੀਲੀ ਆਪਾਂ ਟਰਾਂਸਫਰ ਕਰ ਸਕਦੇ ਹਾਂ ਇੱਕ ਜਗ੍ਹਾ ਤੋਂ ਦੂਸਰੀ ਰਾਈਦਰ ਦੈਨ ਆਪਾਂ ਕੋਲ ਜਾਂ ਪੈਟਰੋਲੀਅਮ ਦੇ ਟਰੱਕਸ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਹਰ ਇੱਕ ਘਰ ਪਹੁੰਚਾਈਏ ਉਹ ਜ਼ਿਆਦਾ ਲੰਬਾ ਪ੍ਰੋਸੀਜਰ ਹੋ ਜਾਂਦਾ ਹੈ ਇਸ ਕਰਕੇ ਠੀਕ ਹੈ ਦੇਅਰਫੋਰ ਮੈਨੀ ਥਰਮਲ ਪਾਵਰ ਪਲਾਂਟਸ ਆਰ ਸੈਟ ਅਪ ਨੀਅਰ ਦਾ ਕੋਲ ਔਰ ਆਇਲ ਫੀਲਡਸ ਜਿਹੜੇ ਆਪਣੇ ਮੋਸਟਲੀ ਜਿਹੜੇ ਥਰਮਲ ਪਲਾਂਟਸ ਹੁੰਦੇ ਆ ਹਮੇਸ਼ਾ ਕੋਲ ਜਾਂ ਆਇਲ ਫੀਲਡ ਦੇ ਕੋਲ ਹੀ ਉਹਨਾਂ ਦੀ plantation ਕੀਤੀ ਜਾਂਦੀ ਹੈ the term thermal power plant is used since fuel is burned to produce heat energy which is converted into electrical energy ਠੀਕ ਹੈ ਥਰਮਲ ਪਾਵਰ ਪਲਾਂਟ ਆਪਾਂ ਇਸ ਦਾ ਇਸ ਕਰਕੇ ਯੂਜ਼ ਕਰਦੇ ਪਏ ਕਿਉਂਕਿ ਇੱਥੇ ਹੀਟ એનર્ਜੀ ਜਿਹੜੀ ਆਪਣੀ ਇਲੈਕਟ੍ਰੀਕਲ એનર્ਜੀ ਦੇ ਵਿੱਚ ਕਨਵਰਟ ਹੁੰਦੀ ਪਈ ਹੈ ਫਰੋਮ ਦੀ ਸਟਾਰਟਿੰਗ ਆਪਾਂ ਹੀਟ એનર્ਜੀ ਹੀ ਕਹਿ ਸਕਦੇ ਕਿਉਂਕਿ ਆਪਾਂ ਜਦੋਂ ਬਰਨ ਕੀਤਾ ਉਦੋਂ ਹੀਟ એનર્ਜੀ ਹੀ ਪ੍ਰੋਡਿਊਸ ਹੋਈ ਸੀ ਐਂਡ ਪ੍ਰੋਡਕਟ ਆਪਣੇ ਤੋਂ ਇਲੈਕਟ੍ਰੀਕਲ એનર્ਜੀ ਆਇਆ ਸੀ ਦੈਨ ਇਜ਼ ਟੂ ਯੋਰ ਟੌਪਿਕ ਹਾਈਡਰੋ ਪਾਵਰ ਪਲਾਂਟਸ ਇੱਥੇ ਵੀ ਵਰਡ ਹਾਈਡਰੋ ਹੋ ਜਾਂਦਾ ਨਾ ਇਹ ਪਾਣੀ ਦੇ ਨਾਲ ਰਿਲੇਟਡ ਹੋਊਗਾ ਪੱਕਾ ਹਮੇਸ਼ਾ ਯਾਦ ਕਰ ਲਿਓ ਹਾਈਡਰੋ ਪਾਣੀ ਦੇ ਨਾਲ ਰਿਲੇਟਡ ਠੀਕ ਹੈ 14.2.3 another traditional source of energy was kinetic energy of flowing water or the potential energy of water at the height hydro power plants are converted the potential energy of falling water into electricity ਕੁਛ ਨਹੀਂ ਕੀਤਾ ਜਾਂਦਾ ਆਪਾਂ ਵੱਡੇ ਵੱਡੇ ਡੈਮਸ ਬਣੇ ਹੁੰਦੇ ਆ ਡੈਮਸ ਨੂੰ ਭਰ ਲਿਆ ਜਾਂਦਾ ਬਾਅਦ ਵਿੱਚ ਉਹਦੇ ਗੇਟਸ ਨੂੰ ਓਪਨ ਕਰਕੇ ਬਹੁਤ ਸਾਰਾ ਥੱਲੇ ਤੁਹਾਨੂੰ ਇਮੇਜ ਦਿਖਾਉਂਦਾ ਮੈਂ ਇੱਥੇ ਦੇਖੋ ਤੁਹਾਡੇ ਕੋਲ ਪਾਣੀ ਨੂੰ ਲੈਫਟ ਹੈਂਡ ਸਾਈਡ ਦੇ ਵਿੱਚ ਬਹੁਤ ਸਾਰਾ ਰਿਜ਼ਰਵਰ ਕਰ ਲਿਆ ਆ ਬਾਅਦ ਵਿੱਚ ਉੱਥੇ ਗੇਟਸ ਲੱਗੇ ਹੋਏ ਜਿੱਥੇ ਠੀਕ ਹੈ ਗੇਟਸ ਨੂੰ ਓਪਨ ਕਰ ਦਿੱਤਾ ਜਾਂਦਾ ਤੇ ਪਾਣੀ ਤੁਹਾਡਾ ਬਹੁਤ ਜ਼ਿਆਦਾ ਫਲੋ ਨਾਲ ਹੁੰਦਾ ਹੈ ਜਦੋਂ ਫਲੋ ਨਾਲ ਹੁੰਦਾ ਤੇ ਉਹ ਟਰਬਾਈਨ ਹੈ ਜਿਹੜਾ ਆਪਣਾ ਮੂਵ ਕਰਦਾ ਟਰਬਾਈਨ ਮੂਵ ਕਰਕੇ ਬਾਅਦ ਵਿੱਚ ਆਪਣੇ ਤੋਂ ਇਲੈਕਟ੍ਰਿਸਿਟੀ ਪ੍ਰੋਡਿਊਸ ਹੁੰਦੀ ਹੈ ਠੀਕ ਹੈ ਮੇਨ ਮਕਸਦ ਆਪਣਾ ਮੇਨ ਪੁਆਇੰਟ ਆਪਣਾ ਟਰਬਾਈਨ ਨੂੰ ਘੁਮਾਉਣਾ ਹੀ ਹੈ ਭਾਵੇਂ ਤੁਸੀਂ ਹੀਟ ਨਾਲ ਘੁਮਾ ਲਓ ਠੀਕ ਹੈ ਦੈਟ ਇਜ਼ ਉਹਨੂੰ ਕੋਲ ਐਂਡ ਪੈਟਰੋਲੀਅਮ ਦੇ ਕੇ ਬਾਅਦ ਵਿੱਚ ਉਹ ਸਟੀਮ ਜਨਰੇਟ ਕਰਕੇ ਇਹਨੂੰ ਘੁਮਾ ਲਓ ਜਾਂ ਵਾਟਰ ਦੇ ਨਾਲ ਘੁਮਾ ਲਓ ਡਿਪੈਂਡਿੰਗ ਅਪੋਨ yours choice ਠੀਕ ਹੈ ਇਹਦੇ ਨਾਲ ਕਿੱਦਾਂ ਵੀ ਆਪਾਂ ਕਰ ਸਕਦੇ ਹਾਂ since there are very few waterfalls which could be used as potential energy hydro power plants are associated with dams ਠੀਕ ਹੈ ਮੋਸਟਲੀ ਇਹਨਾਂ ਨੂੰ ਡੈਮ ਦੇ ਨਾਲ ਹੀ ਰਿਲੇਟ ਕੀਤਾ ਜਾਂਦਾ ਕਿਉਂਕਿ ਜਿਹੜੇ ਵੱਡੇ ਵੱਡੇ ਆਪਣੇ ਤੋਂ ਵਾਟਰ ਫਾਲਸ ਹੈ ਉਹ ਘੱਟ ਹੀ ਆਪਣੀ ਅਰਥ ਦੇ ਉੱਪਰ ਠੀਕ ਹੈ ਇਨ ਦਾ ਲਾਸਟ ਸੈਂਚੁਰੀ ਆ ਲਾਰਜ ਨੰਬਰ ਆਫ ਡੈਮਸ ਵਰ ਬਿਲਡ ਆਲ ਓਵਰ ਦੀ ਵਰਲਡ ਇਹਦੇ ਇਸੇ ਕਰਕੇ ਪੂਰੀ ਦੁਨੀਆ ਦੇ ਵਿੱਚ ਲਾਸਟ ਸੈਂਚੁਰੀ ਦੇ ਵਿੱਚ ਬਹੁਤ ਜ਼ਿਆਦਾ ਡੈਮਸ ਬਿਲਡ ਕੀਤੇ ਗਏ ਸੀ ਐਜ਼ ਵੀ ਕੈਨ ਸੀ ਫਰੋਮ a quarter of energy requirement in India is met by hydro power plants ਠੀਕ ਹੈ ਮੋਸਟ ਆਫ ਜਿਹੜੀ એનર્ਜੀ ਹੈ ਨਾ ਆਪਣੀ ਇੰਡੀਆ ਦੀ ਵੀ ਉਹ ਹਾਈਡਰੋ ਪਾਵਰ ਪਲਾਂਟਸ ਤੋਂ ਹੀ ਲਈ ਜਾਂਦੀ ਹੈ in order to produce hydro electricity high rise dams are constructed over the river on the river to obstruct the flow of the water and thereby collect the water in a large reservoirs ਠੀਕ ਹੈ ਕੁਛ ਨਹੀਂ ਕੀਤਾ ਜਾਂਦਾ ਬਹੁਤ ਸਾਰੀ ਇੱਕ ਵੱਡੀ ਦੀਵਾਰ ਕਰ ਦਿੱਤੀ ਜਾਂਦੀ ਡੈਮਸ ਦੀ ਠੀਕ ਹੈ ਉੱਥੇ ਉਹ ਪਾਣੀ ਇਕੱਠਾ ਹੁੰਦਾ ਰਹਿੰਦਾ ਰਿਵਰ ਦਾ the water level rises and in this process the kinetic energy of flowing water gets transformed into a potential energy ਫਿਰ ਉਹ ਪਾਣੀ ਨੂੰ ਇੱਕਦਮ ਛੱਡ ਦਿੱਤਾ ਜਾਂਦਾ ਤੇ ਉਹ ਕੀ ਹੁੰਦੀ ਹੈ ਜਿਹੜੀ ਉਹਦੀ kinetic energy ਹੁੰਦੀ ਉੱਪਰ ਜ਼ੋਰ ਦੀ ਡਿੱਗਣ ਦਾ potential energy ਦੇ ਵਿੱਚ ਕਨਵਰਟ ਹੋ ਜਾਂਦੀ ਹੈ the water from the high level is in the dam is carried through the pipes to the turbine ਉਹ ਪਾਈਪਸ ਦੇ ਰਾਹੀਂ ਟਰਬਾਈਨ ਤੱਕ ਲੈ ਕੇ ਆਇਆ ਜਾਂਦਾ ਦੇਖੋ ਤੁਹਾਡੇ ਸਾਹਮਣੇ ਇਮੇਜ ਬਣੀ ਹੋਈ ਹੈ to the turbine at the bottom of the dam since the water is in the reservoir would be refilled each time in rains hydropower plant is renewable source of energy ਸਭ ਤੋਂ ਵਧੀਆ ਚੀਜ਼ ਹੈ ਦੀ ਕਿ ਆਪਣੇ ਆਪ ਹੀ ਜਦੋਂ ਬਾਰਿਸ਼ ਹੋਣੀ ਜਾਂ ਪਿੱਛੇ ਰਿਵਰ ਤੋਂ ਪਾਣੀ ਆਉਣਾ ਆਪਣੇ ਆਪ ਹੀ ਜਿਹੜੀ ਆਪਣੀ ਡੈਮ ਹੈ ਉਹ ਦੁਬਾਰਾ ਫਿਲ ਆਊਟ ਹੋ ਜਾਣੀ ਆਪਾਂ ਨੂੰ ਕੁਛ ਦੁਬਾਰਾ ਫਿਲ ਆਊਟ ਕਰਨ ਦੀ ਕੋਈ ਵੀ ਲੋੜ ਨਹੀਂ ਪੈਣੀ ਹੈ we would not have to worry about the hydroelectricity source getting used up by the fossil fuels would get
ਫਿਨਿਸ਼ਡ ਵਨ ਡੇ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਵੀ ਸੋਚਣ ਦੀ ਲੋੜ ਨਹੀਂ ਕਿ ਇੱਕ ਦਿਨ ਆਪਣਾ ਪਾਣੀ ਜਿਹੜਾ ਖਤਮ ਹੋ ਜਾਊਗਾ, ਕੋਲ ਖਤਮ ਹੋ ਜਾਊਗਾ, ਇੱਦਾਂ ਦੀ ਕੋਈ ਸੋਚਣ ਦੀ, ਫੋਸਲ ਫਿਊਲ ਦੇ ਬਾਰੇ ਸੋਚਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਬਟ ਕੰਸਟਰਕਸ਼ਨ ਆਫ ਬਿਗ ਡੈਮਸ ਹੈਵ ਸਰਟਨ ਪ੍ਰੋਬਲਮਸ ਐਸੋਸੀਏਟਿਡ ਵਿਦ ਇਟ, ਬਟ ਇਹਦਾ ਇਹ ਨਹੀਂ ਮਤਲਬ ਕਿ ਇਹ ਵਧੀਆ ਹੀ ਹੈ ਬਹੁਤ ਜ਼ਿਆਦਾ, ਠੀਕ ਹੈ। ਇਹਦੇ ਨਾਲ ਕੁਛ ਪ੍ਰੋਬਲਮਸ ਵੀ ਆਪਣੇ ਨਾਲ ਜਨਰੇਟ ਹੁੰਦੀਆਂ ਪਈਆਂ, ਉਹ ਕਿਹੜੀਆਂ ਕਿਹੜੀਆਂ? ਦਾ ਡੈਮਸ ਕੈਨ ਬੀ ਕੰਸਟਰਕਟਿਡ ਓਨਲੀ ਆ ਲਿਮਿਟਿਡ ਨੰਬਰ ਆਫ ਪਲੇਸਿਸ, ਪ੍ਰੈਫਰੇਬਲੀ ਆ ਹਿਲੀ ਟੈਰੇਨ, ਠੀਕ ਹੈ। ਹਮੇਸ਼ਾ ਡੈਮਸ ਨੂੰ ਆਪਾਂ ਹਿਲੀ ਟੈਰੇਨ ਦੇ ਵਿੱਚ ਹੀ ਜਨਰੇਟ ਕਰ ਸਕਦੇ ਹਾਂ, ਤੇ ਕੁਛ ਜਗ੍ਹਾ ਦੇ ਵਿੱਚ ਹੀ ਜਨਰੇਟ ਕਰ ਸਕਦੇ ਹਾਂ। ਪੋਪੂਲੇਸ਼ਨ ਤੋਂ ਦੂਰ ਆਪਾਂ ਨੂੰ ਡੈਮ ਨੂੰ ਜਨਰੇਟ ਕਰਨਾ ਪੈਂਦਾ, ਬਣਾਉਣਾ ਪੈਂਦਾ, ਕਿਉਂਕਿ ਇਹ ਬਹੁਤ ਸਾਰੀਆਂ ਪ੍ਰੋਬਲਮ ਵੀ ਕ੍ਰੀਏਟ ਕਰਦੀ ਹੁੰਦੀ ਹੈ। Large areas of agriculture land and human habitations are to be sacrificed as they get submerged, ਠੀਕ ਹੈ। ਇਹਦੇ ਨਾਲ ਬਹੁਤ ਸਾਰੀ ਲੈਂਡ ਆਪਣੀ ਐਗਰੀਕਲਚਰ ਦੇ, ਹਿਊਮਨ ਦੀ ਹੈਬਿਟੇਸ਼ਨ ਨੂੰ ਵੀ ਬਹੁਤ ਜ਼ਿਆਦਾ ਇਫੈਕਟ ਪੈਂਦਾ ਆ। ਲਾਰਜ ਈਕੋਸਿਸਟਮ ਆਰ ਡਿਸਟਰੋਇਡ ਵੈਨ ਸਬਮਰਜਡ ਅੰਡਰ ਦੀ ਵਾਟਰ ਇਨ ਡੈਮਸ, ਤੇ ਇਹਦੇ ਨਾਲ ਈਕੋਸਿਸਟਮ ਵੀ ਬਹੁਤ ਜ਼ਿਆਦਾ ਆਪਣਾ ਖਰਾਬ ਹੁੰਦਾ ਹੈ। ਤੁਸੀਂ ਆਪ ਸੋਚੋ, ਕੁਛ ਫਿਸ਼ਿਜ਼ ਜਾਂ ਬਰਡਸ ਜਿਹੜੇ ਹੈ, ਮਾਈਕਰੋ ਔਰਗਨਿਜ਼ਮਸ ਹੈ ਜਿਹੜੇ ਪਾਣੀ ਦੇ ਨਾਲ ਫਲੋ ਕਰਕੇ ਉਹਨਾਂ ਨੇ ਆਪਣੀ ਜਗ੍ਹਾ ਚੇਂਜ ਕਰਨੀ ਹੁੰਦੀ ਸੀ, ਆਪਾਂ ਡੈਮਸ ਬਣਾ ਦਿੱਤੇ, ਉਹਨਾਂ ਨੇ ਆਪਣੀ ਜਗ੍ਹਾ ਨਹੀਂ ਚੇਂਜ ਕਰ ਪਾਉਣਾ, ਠੀਕ ਹੈ। ਇਨ ਕੇਸ ਉਹ ਜਗ੍ਹਾ ਚੇਂਜ ਕਰਨਗੇ ਵੀ ਤਾਂ ਟਰਬਾਈਨ ਦੇ ਵਿੱਚ ਆ ਕੇ ਆਪਣੇ ਆਪ ਨੂੰ ਲਾਈਫ ਮਤਲਬ ਖਤਮ ਕਰ ਦੇਣਗੇ। ਦ ਵੈਜੀਟੇਸ਼ਨ ਇਜ਼ ਵਿਚ ਇਜ਼ ਸਮਰਜਡ ਅੰਡਰ ਦੀ ਰੂਟਸ ਆਰ ਐਨਾਰੋਬਿਕ ਕੰਡੀਸ਼ਨ ਐਂਡ ਗਿਵ ਰਾਈਜ਼ ਟੂ ਦੀ ਲਾਰਜ ਅਮਾਊਂਟ ਆਫ ਮੀਥੇਨ ਵਿਚ ਇਜ਼ ਆਲਸੋ ਅ ਗ੍ਰੀਨ ਹਾਊਸ ਗੈਸ, ਠੀਕ ਹੈ। ਇਹਦੇ ਨਾਲ ਬਹੁਤ ਸਾਰੀ ਇੱਦਾਂ ਦੇ ਐਨਾਰੋਬਿਕ ਕੰਡੀਸ਼ਨਸ ਕ੍ਰੀਏਟ ਹੋ ਜਾਂਦੀਆਂ, ਜਿਹਦੇ ਨਾਲ ਕੀ ਆਪਣੇ ਮਿਥੇਨ ਬਹੁਤ ਜ਼ਿਆਦਾ ਰਿਲੀਜ਼ ਹੁੰਦੀ ਹੈ ਡੈਮਸ ਦੇ ਵਿੱਚੋਂ, ਠੀਕ ਹੈ। ਇਟ ਕ੍ਰੀਏਟਸ ਦਾ ਪ੍ਰੋਬਲਮਸ ਟੂ satisfactory rehabilitation of displaced people, opposition of the construction of Tehri Dam on the river Ganga and Sardar Sarovar project on the river Narmada are due to such problems, ठीक है। कुछ oppositions भी आ तेहरी डैम ਤੇ ਸਰਦਾਰ ਸਰੋਵਰ ਪ੍ਰੋਜੈਕਟ ਰਿਵਰ ਨਰਮਦਾ ਤੇ ਵੀ ਇਸੇ ਕਰਕੇ ਥੋੜ੍ਹੀਆਂ ਪ੍ਰੋਬਲਮਸ ਆਈਆਂ ਹੋਈਆਂ ਹੈ, ਠੀਕ ਹੈ। ਜ਼ਰੂਰੀ ਨਹੀਂ ਹੈ ਹਰ ਇਸ ਚੀਜ਼ ਦੇ ਉੱਪਰ ਐਡਵਾਂਟੇਜਸ ਹੀ ਹੋਣ, ਕੁਛ ਡਿਸਐਡਵਾਂਟੇਜਸ ਵੀ ਹੁੰਦੀ ਹੈ। ਚਲੋ next topic is your 14.2.4 improvements in the technology for using conventional source of energy, ਠੀਕ ਹੈ। ਹੁਣ ਕੁਛ ਇੱਦਾਂ ਦੀਆਂ ਟੈਕਨੋਲੋਜੀ ਵੀ ਆਪਾਂ ਜਨਰੇਟ ਕਰ ਚੁੱਕੇ ਹਾਂ, ਜਿਹਦੇ ਰਾਹੀਂ ਆਪਾਂ એનર્ਜੀ ਦੀ ਮੀਟਅਪ ਕਰ ਸਕਦੇ ਹਾਂ, એનર્ਜੀ ਦੀ ਰਿਕੁਆਇਰਮੈਂਟ ਨੂੰ ਮੀਟਅਪ ਕਰ ਸਕਦੇ ਹਾਂ। ਬਾਇਓਮਾਸ, ਠੀਕ ਹੈ। ਵੀ ਮੈਂਸ਼ਨਡ ਅਰਲੀਅਰ ਦੈਟ ਵੁੱਡ ਹੈਜ਼ ਬੀਨ ਯੂਜ਼ਡ ਐਜ਼ ਅ ਫਿਊਲ ਫॉर ਅ ਲੌਂਗ ਟਾਈਮ, if we can ensure that enough trees are planted, a continuously supply of firewood can be assured, ਠੀਕ ਹੈ। ਆਪਾਂ ਨੂੰ ਪਹਿਲਾਂ ਵੀ ਪਤਾ ਹੈ ਕਿ ਜਿਹੜੀ ਵੁੱਡ ਹੈ ਬਹੁਤ ਟਾਈਮ ਤੋਂ ਆਪਾਂ ਯੂਜ਼ ਕਰਦੇ ਪਏ ਹਾਂ ਐਜ਼ ਅ ਫਿਊਲ, ਠੀਕ ਹੈ। ਤੇ ਅਗਰ ਆਪਾਂ ਟਰੀਜ਼ ਨੂੰ ਰੈਗੂਲਰਲੀ ਟਾਈਮ ਟੂ ਟਾਈਮ ਪ੍ਰੋਡਿਊਸ ਕਰੀ ਜਾਈਏ, ਉਹਨਾਂ ਨੂੰ ਰੀਪਲਾਂਟ ਕਰੀ ਜਾਈਏ, ਤੇ ਆਪਾਂ ਆਪਣੀਆਂ ਸਾਰੀਆਂ એનર્ਜੀ ਨੀਡਸ ਨੂੰ ਕੰਪਲੀਟ ਕਰ ਸਕਦੇ ਹਾਂ। ਯੂ ਮਸਟ ਹੈ ਆਲਸੋ ਬੀ ਫੈਮਿਲੀਅਰ ਵਿਦ ਦੀ ਯੂਜ਼ ਆਫ ਕਾਊ ਡੰਕ ਕੇਕਸ ਐਜ਼ ਅ ਫਿਊਲ, ਠੀਕ ਹੈ। ਹੁਣ ਆਪਾਂ ਪਿੰਡਾਂ ਦੇ ਵਿੱਚ ਇਹ ਵੀ ਦੇਖਦੇ ਹਾਂ, ਮੱਝਾਂ ਦਾ ਗੋਹਾ ਹੁੰਦਾ, ਉਹਨੂੰ ਪਾਥੀਆਂ ਬਣਾ ਲੈਂਦੇ ਉਹਦੀਆਂ, ਠੀਕ ਹੈ। ਕਾਊ ਡੰਕ ਕੇਕਸ ਦੀ ਗੱਲ ਕਰਦੇ ਪਏ। ਗਿਵਨ ਦ ਲਾਰਜ ਲਿਵ ਸਟਾਕ ਪੋਪੂਲੇਸ਼ਨ ਇਨ ਇੰਡੀਆ, ਠੀਕ ਹੈ। ਮੋਸਟਲੀ ਜਿਹੜੀ ਪੋਪੂਲੇਸ਼ਨ ਆਪਣੇ ਇਹਨਾਂ ਚੀਜ਼ਾਂ ਤੇ ਹੀ ਸਰਵਾਈਵ ਕਰਦੀ ਪਈ ਹੈ। ਦਿਸ ਕੈਨ ਆਲਸੋ ਇਨਸ਼ਿਓਰ ਅਸ ਅ ਸਟੈਡੀ ਸੋਰਸ ਆਫ ਅ ਫਿਊਲ, since these fuels are plant and animal products, the source of these fuels is said to be a biomass, ਠੀਕ ਹੈ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਜਿੰਨਾ ਵੀ ਆਪਣੇ ਜਿਹੜੇ ਸੋਰਸਿਸ ਆਫ ਫਿਊਲ ਹੈ ਇਹ, ਠੀਕ ਹੈ, ਪਲਾਂਟ ਤੇ ਐਨੀਮਲ ਤੋਂ ਹੀ ਹੁੰਦੇ ਪਏ ਆ, ਇਸ ਕਰਕੇ ਉਹਨਾਂ ਨੂੰ ਆਪਾਂ ਬਾਇਓਮਾਸ ਕਹਿੰਦੇ ਪਏ ਹਾਂ। ਥੀਸ ਫਿਊਲਸ ਹਾਊਐਵਰ ਡੂ ਨਾਟ ਪ੍ਰੋਡਿਊਸ ਮਚ ਹੀਟ ਔਨ ਬਰਨਿੰਗ ਐਂਡ ਲੋਟ ਆਫ ਸਮੋਕ ਇਜ਼ ਗਿਵਨ ਆਊਟ ਵੈਨ ਦੇ ਆਰ ਬਰਨਡ, ਬਟ ਪ੍ਰੋਬਲਮ ਇਜ਼ ਦੈਟ ਇਹਨਾਂ ਨਾਲ ਪ੍ਰੋਬਲਮ ਕੀ ਹੈ ਆਪਾਂ ਨੂੰ, ਕਿ ਜਦੋਂ ਵੀ ਆਪਾਂ ਇਹਨਾਂ ਨੂੰ ਸਾੜਦੇ ਹਾਂ ਆਪਣੇ ਨਾਲ ਧੂੰਆਂ ਬਹੁਤ ਜ਼ਿਆਦਾ ਜਨਰੇਟ ਹੁੰਦਾ, ਤੇ ਹੀਟ ਵੀ ਇੰਨੀ ਜ਼ਿਆਦਾ ਐਫੀਸ਼ੀਐਂਟਲੀ ਨਹੀਂ ਪ੍ਰੋਡਿਊਸ ਹੁੰਦੀ, ਠੀਕ ਹੈ। ਇੰਨੀ ਵੀ ਜ਼ਿਆਦਾ ਹੀਟ ਨਹੀਂ ਪ੍ਰੋਡਿਊਸ ਹੁੰਦੀ ਜਿਹੜੀ ਆਪਣੀ એનર્ਜੀ ਰਿਕੁਆਇਰਮੈਂਟਸ ਨੂੰ ਕੰਪਲੀਟ ਕਰ ਸਕੇ, ਓਕੇ। Therefore, technological inputs to improve efficiency of these fuels are necessary, ਇਸ ਕਰਕੇ ਥੋੜੀ ਜਿਹੀ ਟੈਕਨੋਲੋਜੀਕਲ ਇਹਨਾਂ ਨੂੰ ਵਿੱਚ ਚੇਂਜਸ ਕੀਤੀਆਂ ਜਾਂਦੀਆਂ ਸੋ ਦੈਟ ਇਹਨਾਂ ਦੀ ਐਫੀਸ਼ੀਐਂਸੀ ਹੋਰ ਵਧੀਆ ਕਰ ਸਕੀਏ, ਕਿ ਇਹਨਾਂ ਤੋਂ ਹੋਰ ਜ਼ਿਆਦਾ ਵਧੀਆ ਆਪਾਂ ਹੀਟ ਪ੍ਰੋਡਿਊਸ ਕਰ ਲਈਏ। ਵੈਨ ਵੁੱਡ ਇਜ਼ ਬਰਨਟ ਇਨ ਅ ਲਿਮਿਟਿਡ ਸਪਲਾਈ ਆਕਸੀਜਨ ਵਾਟਰ ਐਂਡ ਵੋਲਾਟਾਈਲ ਮਟੀਰੀਅਲ, ਠੀਕ ਹੈ। ਜਦੋਂ ਵੀ ਆਪਾਂ ਆਪਣੇ ਵੁੱਡ ਨੂੰ, ਠੀਕ ਹੈ, ਆਪਾਂ ਲਿਮਿਟਿਡ ਸਪਲਾਈ, ਘੱਟ ਆਕਸੀਜਨ ਪ੍ਰੋਵਾਈਡ ਕਰਕੇ, ਘੱਟ ਪਾਣੀ ਪ੍ਰੋਵਾਈਡ ਕਰਕੇ ਤੇ ਬਰਨ ਕਰੀਦਾ ਆ, ਉੱਥੋਂ ਆਪਾਂ ਨੂੰ ਤਾਂ ਇੱਕ ਵੋਲਾਟਾਈਲ ਸੋਲਿਊਸ਼ਨ, ਵੋਲਾਟਾਈਲ ਮਟੀਰੀਅਲ ਬਣਦਾ ਆ, ਠੀਕ ਹੈ। ਕਿਹੜਾ ਮਟੀਰੀਅਲ ਵਾ? ਪ੍ਰੈਜ਼ੈਂਟ ਇਨ ਇਟਸ ਰਿਮੂਵਡ ਐਂਡ ਚਾਰਕੋਲ ਇਜ਼ ਲੈਫਟ ਬਿਹਾਈਂਡ ਐਜ਼ ਅ ਰੈਜ਼ੀਡਿਊ, ਉੱਥੇ ਆਪਣੇ ਕੋਲ ਇੱਕ ਚਾਰਕੋਲ ਚੀਜ਼ ਬਣਦੀ ਹੈ, ਦੈਟ ਇਜ਼ ਚਾਰਕੋਲ। ਚਾਰਕੋਲ ਬਰਨਸ ਵਿਦਾਊਟ ਫਲੇਮਸ, ਇਜ਼ ਕੰਪੈਰੇਟਿਵਲੀ ਸਮੋਕਲੈਸ ਐਂਡ ਹੈਜ਼ ਅ ਹਾਇਰ ਹੀਟ ਜਨਰੇਸ਼ਨ ਐਫੀਸ਼ੀਐਂਸੀ, ਤੇ ਇਹਦੇ ਵਿੱਚ ਆਪਣੇ ਕੋਲ ਜਿਹੜਾ ਚਾਰਕੋਲ ਹੁੰਦਾ ਹੈ ਬਹੁਤ ਹੀ ਵਧੀਆ ਤਰ੍ਹਾਂ ਬਰਨ ਕਰਦਾ, ਤੇ ਇਹਦੇ ਵਿੱਚ ਸਮੋਕ ਵੀ ਨਹੀਂ ਪ੍ਰੋਡਿਊਸ ਹੁੰਦੀ, ਤੇ ਪਲੱਸ ਇਹਦੇ ਵਿੱਚ ਹੀਟ ਐਫੀਸ਼ੀਐਂਸੀ ਵੀ ਬਹੁਤ ਜ਼ਿਆਦਾ ਹੈ, ਹੀਟ ਵੀ ਬਹੁਤ ਜ਼ਿਆਦਾ ਪ੍ਰੋਡਿਊਸ ਕਰਦਾ, ਠੀਕ ਹੈ। ਇੱਕ ਹੋਰ ਐਗਜ਼ਾਮਪਲ, ਸਿਮਿਲਰਲੀ ਕਾਊ ਡੰਕ
Various plant materials like residue after harvesting the crops, vegetable waste, sewage are decomposed in the absence of oxygen to give a biogas। ਠੀਕ ਹੈ, ਬਾਇਓਗੈਸ ਪਲਾਂਟ ਸ਼ਾਇਦ ਤੁਸੀਂ ਪਿੰਡਾਂ ਦੇ ਵਿੱਚ ਦੇਖੇ ਵੀ ਹੋਣ ਕਿਤੇ ਨਾ ਕਿਤੇ। ਠੀਕ ਹੈ, ਇਹਦੇ ਵਿੱਚ ਕੀ ਹੁੰਦਾ, ਕਾਊ ਡੰਕ ਹੁੰਦਾ, ਸਿੰਪਲੀ ਕਾਊ ਡੰਕ ਜਿਹੜਾ ਮੱਝ ਦਾ ਗੋਹਾ ਹੁੰਦਾ, ਜਾਂ ਹੋਰ ਵੀ ਜਿਹੜੇ ਆਪਣੇ ਹਾਰਵੈਸਟਿੰਗ ਕ੍ਰੋਪਸ, ਜਿਹੜੇ ਕ੍ਰੋਪਸ ਨੂੰ ਆਪਾਂ ਕੱਟ ਚੁੱਕੇ ਹਾਂ। ਠੀਕ ਹੈ, ਉਹਨਾਂ ਦੇ ਜਿਹੜਾ ਵੇਸਟ ਮਟੀਰੀਅਲ, ਵੈਜੀਟੇਬਲ ਵੇਸਟ, ਸੀਵਰੇਜ ਵਗੈਰਾ ਦਾ ਵੇਸਟ ਨੂੰ ਇੱਕ ਜਗ੍ਹਾ ਇਕੱਠਾ ਕਰ ਲਿਆ ਜਾਂਦਾ। ਸਿੰਸ ਦਾ ਸਟਾਰਟਿੰਗ ਮਟੀਰੀਅਲ ਇਜ਼ ਮੇਨਲੀ ਕਾਊ ਡੰਕ, ਇਟ ਇਜ਼ ਪੋਪੂਲਰਲੀ ਨੋਨ ਐਜ਼ ਗੋਬਰ ਗੈਸ। ਠੀਕ ਹੈ, ਇਹਨੂੰ ਗੋਬਰ ਗੈਸ ਵੀ ਕਿਹਾ ਜਾਂਦਾ। ਬਾਇਓਗੈਸ ਇਜ਼ ਪ੍ਰੋਡਿਊਸਡ ਇਨ ਪਲਾਂਟ ਐਜ਼ ਸ਼ੋਨ ਇਨ ਦੀ ਫਿਗਰ 14.4। ਠੀਕ ਹੈ, ਇਹਦੇ ਵਿੱਚ ਆ ਦੇਖੋ 14.4 ਦੇ ਵਿੱਚ ਇੱਕ ਫਿਗਰ ਦਿੱਤੀ ਗਈ ਹੈ। ਇੱਕ ਆਪਣਾ ਗੈਸ ਟੈਂਕ ਬਣਾ ਲੈਣਾ, ਉਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਨੂੰ ਇਕੱਠੇ ਕਰੀ ਜਾਣਾ, ਬਾਅਦ ਵਿੱਚ ਉਹਨਾਂ ਨੂੰ ਐਜ਼ ਅ ਫਿਊਲ ਯੂਜ਼ ਕਰਨਾ। ਇਹਨੂੰ ਇਨ ਡਿਟੇਲ ਆਪਾਂ ਨੈਕਸਟ ਵੀਡੀਓ ਦੇ ਵਿੱਚ ਪੜ੍ਹਾਂਗੇ, ਪੂਰਾ ਇਨ ਡਿਟੇਲ ਪੜ੍ਹਾਂਗੇ, ਵਟ ਇਜ਼ ਬਾਇਓਗੈਸ, ਵਟ ਇਜ਼ ਗੋਬਰ ਗੈਸ। ਠੀਕ ਹੈ, ਸਿੰਪਲ, ਦੈਟਸ ਇਨਫ ਫॉर ਟੂਡੇ। ਬਾਕੀ ਆਪਾਂ ਨੈਕਸਟ ਟਾਈਮ ਕੰਟੀਨਿਊ ਕਰਦੇ ਹਾਂ।